ਉੱਪਰ ਤੇ ਤਾਂ ਇੰਨਾ ਮੀਂਹ ਪੈਂਦਾ ਤੈਨੂੰ ਇੰਨੀ ਗਰਮੀ ਲੱਗਦੀ ਆ ਆਲੂ ਦੇ ਵਿੱਚ ਮਾਰੀ ਛਾਲ ਅੱਛੀ ਲੱਗ ਰਿਹਾ ਹੈ। ਅੱਛਾ ਲੱਗਦਾ ये जो पानी गर्म है ਉਹ ਮੀਂਹ ਵਾਲਾ ਪਾਣੀ ਠੰਡਾ ਹੁੰਦਾ ਹੈ ये वाला ठंडा है। मेरा गरम निकाल ले। ਅੱਜਾ ਦੇ ਰਸੋਈ 'ਚ ਪਾਣੀ ਵੜ ਗਿਆ ਉਹ ਕੱਢ ਦੇ ਪਹਿਲਾਂ ਸਾਰਾ ਖਿੜਕੀਆਂ ਰਾਹੀਂ ਪਾਣੀ ਵੜ ਗਿਆ ਅੰਦਰ ਪੇਪਰ ਲਿਆ ਕੇ ਕੱਢ ਦੇ ਬਾਅਦ ਵਿੱਚ ਤੇ ਫੇ ਪੋਚਾ ਲੱਗੂਗਾ